ਭਗਵੰਤ ਮਾਨ ਦੀ ਸਰਕਾਰ ਜੁਗਾੜ ਨਾਲ ਬਣੀ ਸਰਕਾਰ ਆ, ਨਾ ਇਹਦੀ ਓਰੀਜਨਲ ਬੋਡੀ ਆ, ਨਾ ਇਹਦੇ ਓਰੀਜਨਲ ਪੁਰਜੇ ਨੇ। ਇਹ 4 ਤਰੀਕ ਦੇ ਨਤੀਜਿਆਂ ਨੇ ਜੁਗਾੜ ਜਿਹੜਾ ਖੇਰੂ ਖੇਰੂ ਕਰ ਦੇਣਾ। ਜਵਾਨਤ ਅਤੇ ਖੁਸ਼ੀਆਂ ਮਨਾਉਣ ਵਾਲੇ ਆਪ ਦੇ ਲੀਡਰਾਂ ਨੂੰ ਅਸੀਂ ਕਹਿੰਦੇ ਹਾਂ ਕਿ ਕੇਜਰੀਵਾਲ ਕੋਈ ਮੁਲਤਾਨ ਦਾ ਜੰਗ ਨਹੀਂ ਜਿੱਤ ਕੇ ਆਇਆ, ਉਹ ਵੀ ਜਲ ਹੀ ਸਰਟੀਫਿਕੇਟ ਮੈਡੀਕਲ ਬਣਵਾ ਕੇ ਸ਼ੂਗਰ ਵਧਵਾ ਕੇ ਮਤਲਬ ਐਡਾ ਅਡੰਬਰ ਜਾ ਕੇ ਤਾਂ 4 ਦਿਨ ਲਈ ਬਾਹਰ ਆਏ ਨੇ। ਜਿਵੇਂ ਜਿਵੇਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੀ ਤਰੀਕ ਨੇੜੇ ਆ ਰਹੀ ਹੈ, ਤਿਵੇਂ ਤਿਵੇਂ ਪੰਜਾਬ ਦੇ ਵਿੱਚੋਂ ਚੁਣਾਵੀ ਅਖਾੜਾ ਵੀ ਮੱਗਦਾ ਨਜ਼ਰ ਆ ਰਿਹਾ। ਉਸੇ ਹੀ ਤਹਿਤ ਅਕਾਲੀ ਦਲ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਵੱਲੋਂ ਨਵਾਂ ਸ਼ਹਿਰ ਦੇ ਵਿੱਚ ਆਪਣਾ ਦਫ਼ਤਰ ਖੋਲ੍ਹਿਆ ਗਿਆ, ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਇਸ ਵਾਰ ਲੋਕ ਬੀਜੇਪੀ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕਾਫ਼ੀ ਦੁਖੀ ਨੇ ਅਤੇ ਇਸ ਵਾਰ ਲੋਕ ਆਪਣੀ ਖੇਤਰੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਗੇ। 4 ਤਰੀਕ ਦੇ ਨਤੀਜਿਆਂ ਤੋਂ ਬਾਅਦ 4 ਦਿਨ ਵੀ ਸੱਤਾ ਵਿੱਚ ਨਹੀਂ ਰਹਿ ਸਕੇਗੀ ਟਿਕ ਸਕੇ, ਕਿਉਂਕਿ ਇਹ ਜਿਹੜਾ ਜੁਗਾੜ ਨਾਲ ਬਣੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਜੁਗਾੜ ਨਾਲ ਬਣੀ ਸਰਕਾਰ ਆ, ਨਾ ਇਹਦੀ ਓਰੀਜਨਲ ਬੋਡੀ ਆ, ਨਾ ਇਹਦੇ ਓਰੀਜਨਲ ਪੁਰਜੇ ਨੇ। ਇਹ 4 ਤਰੀਕ ਦੇ ਨਤੀਜਿਆਂ ਨੇ ਜੁਗਾੜ ਜਿਹੜਾ ਖੇਰੂ ਖੇਰੂ ਕਰ ਦੇਣਾ। ਜਿੰਨਾ ਲੋਕਾਂ ਨਾਲ ਧੋਖਾ ਕੀਤਾ, ਲੋਕਾਂ ਨਾਲ ਵਿਸ਼ਵਾਸਘਾਤ ਕੀਤਾ, ਪੰਜਾਬ ਦੇ ਲੋਕਾਂ ਨੇ 1 ਜੂਨ ਨੂੰ ਹਿਸਾਬ ਲੈਣਾ। ਜਵਾਨਤ ਅਤੇ ਖੁਸ਼ੀਆਂ ਮਨਾਉਣ ਵਾਲੇ ਆਪ ਦੇ ਲੀਡਰਾਂ ਨੂੰ ਅਸੀਂ ਕਹਿੰਦੇ ਹਾਂ ਕਿ ਕੇਜਰੀਵਾਲ ਕੋਈ ਮੁਲਤਾਨ ਦਾ ਜੰਗ ਨਹੀਂ ਜਿੱਤ ਕੇ ਆਇਆ, ਇਹ ਸ਼ਰਾਬ ਦੇ ਘੁਟਾਲੇ ਵਿੱਚੋਂ ਸਿਰਫ ਝੂਠੇ ਜਾਲੀ ਮੈਡੀਕਲ ਸਪੋਰਟ ਸਰਟੀਫਿਕੇਟ ਬਣਾ ਕੇ ਡਾਕਟਰ ਸਾਹਿਬ ਬੈਠੇ ਨੇ। ਮਤਲਬ 1 ਜੂਨ ਤੱਕ ਉਹ ਵੀ ਜਵਾਨਤ ਵੀ ਉਹ ਵੀ ਜਾਲੀ ਸਰਟੀਫਿਕੇਟ ਮੈਡੀਕਲ ਬਣਵਾ ਕੇ ਸ਼ੂਗਰ ਵਧਵਾ ਕੇ ਮਤਲਬ ਐਡਾ ਅਡੰਬਰ ਜਾ ਕੇ ਤਾਂ 4 ਦਿਨ ਲਈ ਬਾਹਰ ਆਏ ਨੇ। ਇਹ ਵੀ ਇਹ ਨਲੈ ਮੈਂ ਕਹਿੰਦਾ ਵੀ ਜਿਹੜੇ ਬੰਦੇ ਨੂੰ ਅਕਲ ਨਹੀਂ ਹੈ ਜਾਂ ਜਿਹੜੇ ਬੰਦੇ ਨੂੰ ਪਤਾ ਨਹੀਂ ਹੈ ਵੀ ਜਿਹੜਾ MP ਲੈਡ ਆ ਕਿਵੇਂ ਵਰਤਿਆ ਜਾਂਦਾ। ਪਹਿਲੀ ਗੱਲ ਵੀ MP ਇਹ ਰਿਕਾਰਡ ਦੀ ਗੱਲ ਆ, DC ਦੇ ਖਾਤੇ 'ਚ ਰਿਕਾਰਡ ਹੁੰਦੇ ਨੇ। 25 ਕਰੋੜ ਮਿਲਦਾ 1 MP, ਮੈਂ 27 ਕਰੋੜ ਰੁਪਇਆ ਖਰਚਿਆ ਵਾ MP ਲੈਡ 'ਚੋਂ, 2 ਕਰੋੜ ਰੁਪਇਆ ਸਮੇਤ ਵਿਆਜ ਰਵਨੀਤ ਬਿੱਟੂ ਦਾ ਵੀ ਮੈਂ ਖਰਚਿਆ, ਇਹ ਰਿਕਾਰਡ ਦੀ ਗੱਲ ਆ। ਅੱਜ ਤੱਕ ਦੇ MPਆਂ ਨੇ ਕਿਸੇ ਨੇ 17 ਕਰੋੜ, ਕਿਸੇ ਨੇ 18 ਕਰੋੜ, ਕਿਸੇ ਨੇ ਸ਼ਾਇਦ 1 ਦਾ 19 ਕਰੋੜ ਖਰਚਿਆ, ਮੈਂ 27 ਕਰੋੜ ਖਰਚਿਆ ਵਾ ਸਮੇਤ ਵਿਆਜ ਵੀ, ਅਤੇ ਪਹਿਲੇ MP ਦੇ ਰਹੇ ਪੈਸੇ ਵੀ ਮੈਂ ਖਰਚੇ, ਅਤੇ 6 ਕਰੋੜ ਰੁਪਈਆ ਮੈਂ ਅੱਡ ਅੱਡ ਕੰਪਨੀਆਂ ਤੋਂ ਪੈਸੇ ਲੈ ਕੇ, ਖਾਸ ਤੌਰ 'ਤੇ ਇੰਡੀਅਨ ਆਇਲ ਕੰਪਨੀ ਦਾ, 6 ਕਰੋੜ ਦੀਆਂ ਸੋਲਰ ਲਾਈਟਾਂ ਵੀ ਮੈਂ ਆਪਣੇ ਹਲਕੇ 'ਚ ਖਰਚੀਆਂ। ਸੁਖਦੇਵ ਸਿੰਘ ਢੀਂਡਸਾ ਅਤੇ ਬਲਵਿੰਦਰ ਸਿੰਘ ਭੁੰਦੜ ਦੇ ਰਾਜ ਸਭਾ ਦੇ ਪੈਸਿਆਂ ਵਿੱਚੋਂ ਵੀ 40-40-50-50 ਲੱਖ ਰੁਪਈਆ ਮੈਂ ਆਪਣੇ ਹਲਕੇ 'ਚ ਖਰਚਿਆ। ਆਪਣੇ ਹਲਕੇ ਤੋਂ ਬਾਹਰ ਲੋਕ ਸਭਾ ਦਾ ਮੈਂਬਰ ਬਹੁਤ ਸੀਮਿਤ ਪੈਸੇ ਹੀ ਖਰਚ ਸਕਦਾ, ਵਾਧੂ ਪੈਸੇ ਖਰਚ ਸਕਦਾ। ਮੈਂ ਤਾਂ ਸਾਰੇ ਪੰਜਾਬ ਦੇ ਵਿੱਚ ਜੇ 35-40 ਲੱਖ ਰੁਪਈਆ ਮੈਂ ਖਰਚਿਆ ਹੋਏਗਾ ਅਤੇ ਮੇਰੇ ਬੇਟੇ ਦੇ ਹਲਕੇ ਦੇ ਵਿੱਚ ਮੇਰਾ ਖਿਆਲ 7 ਲੱਖ ਜਾਂ 8 ਲੱਖ ਤੋਂ ਵੱਧ ਨਹੀਂ ਖਰਚਿਆ। ਜੇ ਇੰਨੇ ਕੁ ਪੈਸੇ 'ਚ 7-8 ਲੱਖ ਖਰਚਾ ਤਾਂ ਗੁਨਾਹ, ਉਹ ਵੀ ਮੈਂ ਆਪਣੇ ਘਰ ਥੋੜ੍ਹੋ ਖਰਚਿਆ, ਅਤੇ ਉਹਦੀ ਥਾਂ 'ਤੇ ਮੈਂ ਮੁਕਾਬਲੇ 'ਚ ਕਿੰਨੇ ਪੈਸੇ ਲੈ ਕੇ ਆਇਆ ਉਹ ਤਾਂ ਦੱਸਾਂ। ਛੱਜ ਤਾਂ ਬੋਲੇ ਛਾੜਨੀ ਕੀ ਬੋਲੇ, ਜਿਨ੍ਹਾਂ ਨੇ ਜਵਾਨੀ ਨਹੀਂ ਖਰਚੀ। ਮੈਂ ਮੇਰਾ ਖਿਆਲ ਆ ਵੀ ਕਮ ਸੇ ਕਮ 250-300 ਤਾਂ ਵਾਟਰ ਟੈਂਕ ਬਣ ਰਹੇ ਆ ਇੱਥੇ, ਕਮ ਸੇ ਕਮ 35 ਤੋਂ ਲੈ ਕੇ 40-45 ਐਂਬੂਲੈਂਸ ਵੱਡੀਆਂ ਇੱਥੇ ਆਪਣੇ ਹਲਕੇ ਦੇ ਵਿੱਚ। ਆਹ ਜਿਹੜੀ ਤੁਹਾਡੇ ਇੱਥੇ 35 ਲੱਖ ਦੀ ਐਂਬੂਲੈਂਸ ਬਾਦਲ ਸਾਹਿਬ ਨੇ ਸਰਕਾਰੀ ਹਸਪਤਾਲ 'ਚੋਂ ਵਿੱਚੋਂ ਦਵਾਈ ਸੀ, ਸੋ ਮੇਰਾ ਮਤਲਬ ਵੀ ਸਾਡਾ ਮੁਕਾਬਲਾ ਇਹ ਕੀ ਕਰਨਗੇ। ਮੈਂ ਛੱਜ ਤਾਂ ਬੋਲੇ ਛਾੜਨੀ ਕੀ ਬੋਲੇ, ਜਿਹੜੇ ਆਪਣੇ ਪੈਸੇ
ਮਤਲਬ ਦਵਾਨੀ ਖਰਚ ਨਹੀਂ ਸਕੇ ਜਿਹਨਾਂ ਦੇ ਐਮ ਪੀ ਹੈ। ਜੇ ਇਹਨਾਂ ਦੇ ਐਮ ਪੀ ਕੋਈ ਕੰਮ ਕਰਦੇ ਤਾਂ ਲੋਕਾਂ ਨੂੰ ਮੂੰਹ ਦਿਖਾਉਂਦੇ ਆਉਂਦੇ, ਅਤੇ ਆਪ ਵਾਲੇ ਜੇ ਇੱਥੋਂ ਦੇ ਜੰਪਲ ਨੂੰ ਕਿਸੇ ਨੂੰ ਟਿਕਟ ਦਿੰਦੇ ਪੰਜਾਬ ਦੇ ਨੂੰ, ਜਿਹੜਾ ਪੰਜਾਬ ਦੇ ਵਿੱਚ ਕੋਈ ਜੰਮਿਆ ਪੰਜਾਬ ਮਰ ਗਿਆ, ਪੰਜਾਬ ਖਤਮ ਹੋ ਗਿਆ, ਪੰਜਾਬ ਦਾ ਕੋਈ ਬੰਦਾ ਲੋਕ ਸਭਾ ਵਿੱਚ ਜਾਣ ਜੋਗਾ ਹੀ ਨਹੀਂ ਹੈ। ਪੰਜ ਪ੍ਰਦੇਸ਼ ਛੱਡ ਕੇ ਮੱਧ ਪ੍ਰਦੇਸ਼ ਤੋਂ ਲਿਆ ਕੇ ਚੋਣ ਲੜਾ ਰਹੇ, ਸੋ ਇਸ ਲਈ ਇਹ ਪੰਜਾਬ ਨਾਲ ਅਨਿਆਂ ਕਰ ਰਹੇ ਨੇ, ਪੰਜਾਬ ਨਾਲ ਬੇਵਿਸ਼ਵਾਸੀ ਕਰ ਰਹੇ ਨੇ। ਮੈਂ ਪੰਜਾਬ ਦਾ ਜੰਮਪਲ ਹਾਂ, ਮੈਂ ਪੰਜਾਬ ਦੀ ਮਿੱਟੀ 'ਚੋਂ ਜੰਮਿਆ, ਮੈਂ ਪੰਜਾਬ ਲਈ ਲੜਾਂਗਾ, ਪੰਜਾਬ ਲਈ ਖੜਾਂਗਾ, ਔਰ ਪੰਜਾਬ ਦੇ ਲਈ ਹਮੇਸ਼ਾ ਮੈਂ ਕੁਰਬਾਨੀ ਕੀਤੀ ਆ, ਜੇਲ੍ਹਾਂ ਕੱਟੀਆਂ, ਸੰਘਰਸ਼ ਲੜੇ ਨੇ, ਔਰ ਅੱਜ ਵੀ ਮੈਂ ਕਹਿੰਦਾ ਮੈਂ ਸੇਵਾ ਨੂੰ ਆਦਰਸ਼ ਮੰਨ ਕੇ ਰਾਜਨੀਤੀ 'ਚ ਆਇਆ, ਮੈਂ ਕੋਈ ਵਪਾਰ ਜਾਂ ਕਾਰੋਬਾਰ ਲਈ ਨਹੀਂ ਆਇਆ। ਜੇ ਵਪਾਰ ਕਾਰੋਬਾਰ ਲਈ ਆਉਂਦਾ ਤਾਂ ਮੈਂ ਗਿਆਨੀ ਜੈਲ ਸਿੰਘ ਦੇ ਅੱਗੇ ਮਤਲਬ ਹਿੱਕ ਠੋਕ ਕੇ ਨਾ ਕੱਢਦਾ, ਐਮਰਜੈਂਸੀ ਦੇ ਵਿੱਚ 21 ਮਹੀਨੇ ਜੇਲ੍ਹ ਨਾ ਕੱਢਦਾ।